ਤੇ ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹੁਣ ਜ਼ਰੂਰ ਤੁਹਾਡੀ 30-40 ਸੈਕਿੰਡ ਦੀ ਜਿਹੜੀ ਪ੍ਰਤੀਕਿਰਿਆ ਜਾਣਨ ਦੀ ਕੋਸ਼ਿਸ਼ ਕਰਾਂਗਾ। ਕਾਫੀ ਸਾਰੀ ਕਾਲਸ ਇਸ ਟਾਈਮ ਕਿਊ ਦੇ ਵਿੱਚ ਪਈਆਂ ਤੇ ਇੱਕ ਇੱਕ ਕਰਕੇ ਮੈਂ ਜਿਹੜੀ ਕਾਲਸ ਹੈ ਉਹ ਲਵਾਂਗਾ ਜੀ। ਤੁਸੀਂ ਆਪਣੇ ਫੋਨ ਨੂੰ ਨਾ ਕੱਟਿਓ ਔਰ ਤੁਹਾਡੀ ਪ੍ਰਤੀਕਿਰਿਆ ਜਾਣਨੇ ਆ ਇਸ ਮੁਤਲਕ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਰਕੀਰਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਸਿੰਘ ਪੋਗਲ ਜੀ, ਠੀਕ ਹੋ ਜੀ? ਚੜ੍ਹਦੀ ਕਲਾ ਦੁਆਵਾਂ ਨੇ ਤੁਹਾਡੀਆਂ, ਬੜਾ ਅੱਛਾ ਮੁੱਦਾ ਲਿਆਂਦਾ ਤੇ ਬਹੁਤ, ਤੇ ਸਮਾਂ ਵੀ ਤੁਸੀਂ ਬੜਾ ਥੋੜਾ ਰਹਿ ਗਿਆ ਜੀ ਜੀ, ਤੇ ਮੈਂ ਸਿਰਫ ਇੱਕ ਮਿੰਟ, ਤੁਸੀਂ ਬੇਸ਼ੱਕ ਘੜੀ ਦੇਖ ਲਓ ਜੀ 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 ਜੀ, ਥੋੜਾ ਜਲਦੀ ਕਰ ਰੱਖਿਓ ਪੋਗਲ ਜੀ, ਬਹੁਤ ਸਾਰੇ ਕਾਲਰਸ ਨੇ, ਉਹਨਾਂ ਦੀ ਵੀ ਪ੍ਰਤੀਕਿਰਿਆ ਜਾਣਨੀ ਹੈ ਸਾਨੂੰ ਜੀ। ਮੈਂ ਇੱਕ ਮਿੰਟ ਜੇ ਗੱਲਾਂ ਕੀਤੀਆਂ, ਇੱਕ ਮਿੰਟ ਤੇ ਇਸ ਤੋਂ ਬਾਅਦ ਬਿਲਕੁਲ ਸਾਡੀ ਗੱਲ ਹੋਣੀ ਹੈ ਸਵੇਰੇ ਹੀ ਸੁਖਪਾਲ ਖਹਿਰਾ ਹੋਰਾਂ ਦੇ ਨਾਲ, ਐਂਡ ਆਈ ਵੁੱਡ ਲਾਈਕ ਟੂ ਟੈਲ ਹਿਮ ਅਬਾਊਟ ਦੀ ਸਪੋਰਟ ਐਂਡ ਦ ਥਿੰਗਸ ਵਿਚ ਇਜ਼ ਕਮਿੰਗ ਫਰੋਮ ਯੂਕੇ ਐਂਡ ਯੂਰੋਪ ਆਡੀਅੰਸ ਜੀ। ਪੋਗਲ ਜੀ ਕਰੇ ਗੱਲ ਤੇ। ਹਾਂ, ਮੈਂ ਤੇ ਇਹ ਕਹਿਣ ਲੱਗਾ, ਮੈਂ ਇਹ ਕਹਿਣਾ ਸੀ, ਇੱਕ ਮਿੰਟ ਲੈਣਾ ਮੈਂ ਤੁਹਾਡਾ ਸਿਰਫ, ਮੈਂ ਇਹ ਕਹਿਣ ਲੱਗਾ ਵੀ ਜਿਵੇਂ ਸੁਖਪਾਲ ਸਿੰਘ ਖਹਿਰਾ ਜਿੰਨਾ ਜਿੱਦਾਂ ਅੱਜ ਸਮਰਥਨ ਮਿਲਿਆ ਨਾ ਉਹਨਾਂ ਨੂੰ ਜੀ ਜੀ ਜੀ, ਉਹਨਾਂ ਦੇ ਜਿੰਨੇ ਸਮਰਥਕ ਇਕੱਠੇ ਹੋਏ ਨੇ ਕੋਈ 8-10 ਹਜ਼ਾਰ ਦੀ ਗਿਣਤੀ ਵਿੱਚ, ਤੇ ਉਹਨਾਂ ਇਹ ਇੱਥੋਂ ਸਾਬਤ ਹੋ ਗਿਆ ਕਿ ਜਿਹੜੀ ਹੁਣ ਕਈ ਕੇਜਰੀਵਾਲ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ ਉੱਥੇ ਦਿੱਲੀ, ਉਹ ਉੱਲੂਆਂ ਦੀ ਬਸਤੀ ਬਣ ਚੁੱਕੀ ਆ ਜੀ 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 ਜੀ, ਤੇ ਇਹਨਾਂ ਨੂੰ ਹੁਣ ਖਹਿਰਾ ਸਾਹਿਬ ਨੂੰ ਇਹ ਚਾਹੀਦਾ ਵੀ ਜਿਹੜੇ ਪਹਿਲਾਂ ਗੁਰਪ੍ਰੀਤ ਸਿੰਘ ਘੁੱਗੀ ਲੈ ਲਓ ਤੇ ਆਪਣੇ ਹਰਿੰਦਰ ਸਿੰਘ ਖਾਲਸਾ ਲੈ ਲਓ, ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਇੱਕ ਤਕੜੀ ਚੰਗੀ ਪਾਰਟੀ ਬਣਾਉਣੀ ਚਾਹੀਦੀ ਆ, ਜਿਹੜੇ ਪੰਜਾਬ ਬਿਲਕੁਲ ਸਾਰੇ ਜਿੰਨੇ ਵੀ ਲੀਡਰਸ ਇਹਨਾਂ ਨੇ ਆਪਣੇ ਗਵਾਏ ਨੇ ਉਹਨਾਂ ਨੂੰ ਇਕੱਠਾ ਕਰਨ ਦੀ ਜ਼ਰੂਰਤ ਹੈਗੀ ਹੈ, ਤਾਂ ਕਿ ਆਮ ਆਦਮੀ ਪਾਰਟੀ ਦੇ ਨੀਂਵ ਨੂੰ ਮਜ਼ਬੂਤ ਕੀਤਾ ਜਾ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਨਤੀਜੇ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਜੀ। ਪੋਗਲ ਜੀ ਜੀ, ਤਾਂ ਕਿ ਇਹ ਪੰਜਾਬ ਨੂੰ ਇਹ ਤਕੜੀ ਪਾਰਟੀ ਬਣਾ ਕੇ ਜੇ ਬੈਂਸ ਭਰਾਵਾਂ ਦੇ ਨਾਲ ਰਲਣਾ ਪਏ ਬੇਸ਼ੱਕ ਰਲ ਜਾਣ, ਲੇਕਿਨ ਪੰਜਾਬ ਦੇ ਵਿਕਾਸ ਵਾਸਤੇ ਕੰਮ ਕਰਨਾ, ਪੰਜਾਬੀਅਤ ਵਾਸਤੇ ਕੰਮ ਕਰਨਾ, ਇਹ ਕਰ ਸਕਦੇ ਨੇ ਜਦੋਂ ਇਹ ਇਕੱਠੇ ਹੋ ਗਏ ਤਦ। ਜੀ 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 ਜੀ, ਬਹੁਤ ਬਹੁਤ ਧੰਨਵਾਦ ਪੋਗਲ ਜੀ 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 ਜੀ, ਬਹੁਤ ਧੰਨਵਾਦ ਜੀ। ਸਮਾਂ ਸਾਡੇ ਕੋਲ ਜ਼ਿਆਦਾ ਹੈਗਾ ਨਹੀਂ ਤੇ ਮੈਂ ਚਾਹੁੰਦਾ ਕਿ ਆਪਣੇ ਦਰਸ਼ਕ ਜਿਹੜੇ ਨੇ ਉਹ 30-40 ਸੈਕਿੰਡ ਲੈ ਕੇ ਆਪਣੀ ਗੱਲ ਨੂੰ ਜ਼ਰੂਰ ਰੱਖਣ। ਮੇਰੇ ਨਾਲ ਹੋਰ ਵੀ ਦਰਸ਼ਕ ਜੁੜ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਬਲਦੇਵ ਸਿੰਘ ਬੋਲਦਾ ਜੀ। ਬਲਦੇਵ ਸਿੰਘ ਜੀ, ਕੀ ਕਹਿਣਾ ਚਾਹੋਗੇ? ਇੰਗਲੈਂਡ ਤੋਂ। ਹਾਂਜੀ, ਮੈਂ ਜੀ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਆਪਣਾ ਅਰਵਿੰਦ ਕੇਜਰੀਵਾਲ ਨੇ ਵਰਤਿਆ ਜੀ ਜੀ, ਤਾਨਾ ਸ਼ਾਹ ਵਾਲਾ ਜੀ, ਕਿਉਂਕਿ ਉਹ ਰਵੱਈਆ ਇਹ ਭੁੱਲ ਚੁੱਕਿਆ ਇਹ ਜੀ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਸੀਗੇ, ਪੰਜਾਬ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਤੇ ਐਨ ਆਰ ਆਈ ਲੋਕਾਂ ਨੇ ਜੀ, ਹੁਣ ਦਿੱਲੀ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਉਹ ਕਾਮਯਾਬ ਹੋਈ ਹੈ, ਉਹਨਾਂ ਨੇ ਸਭ ਤੋਂ ਵੱਧ ਪੰਜਾਬੀਆਂ ਨੇ ਪੰਜਾਬ ਚੋਂ ਤੇ ਐਨ ਆਰ ਆਈ ਨੇ ਜ਼ੋਰ ਲਾ ਕੇ ਉਹਨਾਂ ਨੂੰ ਕਾਮਯਾਬ ਕੀਤਾ ਜੀ ਜੀ, ਬਿਲਕੁਲ ਇਸ ਤੇ ਕੋਈ ਦਰਾਏ ਨਹੀਂ। ਦੂਸਰੀ ਗੱਲ, ਹਾਂਜੀ ਦੂਸਰੀ ਗੱਲ, ਜੇ ਹੁਣ ਉਹਨੇ ਆਪਣੇ ਦੰਦ ਵਿਖਾ ਦਿੱਤੇ, ਚੰਗਾ ਕੀਤਾ ਨੇ ਜੀ ਜੀ, ਕਿਉਂਕਿ ਉਹਨੇ ਆਪਣੇ ਦੰਦ ਵਿਖਾ ਦਿੱਤੇ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਸਰਕਾਰ ਬਣ ਜੂ ਤਾਂ ਪਤਾ ਨੀ ਕੀ ਕੁਛ ਵੀ ਕਰੂੰਗਾ ਹੋਰ ਵੀ ਜੀ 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 ਜੀ, ਹੈ ਨਾ? ਤੇ ਇਹਦਾ ਮਤਲਬ ਹੈਗਾ ਪੰਜਾਬੀਆਂ ਨੂੰ ਤੇ ਐਨ ਆਰ ਆਈ ਨੂੰ ਜਾਗ ਜਾਣਾ ਚਾਹੀਦਾ ਜੀ, ਤੇ ਸਾਨੂੰ ਆਪਣੇ ਪੰਜਾਬ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵਰਗੇ ਦੇ ਵੱਡੇ ਨੇ ਧੜਕ ਲੈ ਨੇਤਾ ਜਿਨ੍ਹਾਂ ਦੇ ਵਿੱਚ ਸਾਨੂੰ ਅੱਜ ਦੀ ਕੋਈ ਏਦਾਂ ਦੇ ਮੁੱਦਿਆਂ ਦਾ ਪਤਾ ਨੀ ਸੀ ਜਿਹੜੇ ਉਹਨਾਂ ਨੇ ਉਠਾਏ ਆ ਜੀ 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 ਜੀ, ਨਾ ਇਹਨਾਂ ਮੁੱਦਿਆਂ ਨੂੰ ਵੇਖਦੇ ਹੋਏ ਸਾਰਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖਹਿਰਾ ਦਾ ਤੇ ਸਾਰੇ ਲੋਕਾਂ ਨੂੰ ਐਨ ਆਰ ਆਈ ਨੂੰ ਤੇ ਉੱਥੋਂ ਦੇ ਇੰਡੀਆ ਵਾਲੇ ਪੰਜਾਬੀਆਂ ਨੂੰ ਉਹਦਾ ਸਾਥ ਦੇਣ ਦੇ ਵਿੱਚ ਕੋਈ ਸ਼ੱਕ ਨਹੀਂ ਗਾ। ਅੱਜ ਵੀ ਸਾਡੀ ਕਈ ਫੇਸਬੁੱਕ ਤੇ ਲੋਕਾਂ ਨੇ ਜਦਾਈ ਹੋਈ ਜੋ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਸੀਗੇ ਜੀ, ਤੇ ਮਨੀਸ਼ ਸੋਧੀ ਦਾ ਜਿਹੜਾ ਉਹਨੇ ਬਿਆਨ ਦਿੱਤਾ ਪੰਜਾਬ ਦੇ ਵਿੱਚ ਉਹ ਕਰ ਨਹੀਂ ਸਕਦੇ, ਉਹਦਾ ਬਹੁਤ ਬੁਰਾ ਬਿਆਨ ਆ, ਇੱਦਾਂ ਦਾ ਬਿਆਨ ਦੇਣਾ ਉਹਨੂੰ ਵੀ ਕਰੇਜ ਕਰਨਾ ਚਾਹੀਦਾ ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ, ਉਹਨੂੰ ਪੰਜਾਬ ਭੁੱਲ ਚੁੱਕੇ ਆ, ਉਹਨੂੰ ਪੰਜਾਬ ਯਾਦ ਨਹੀਂ ਗਾ ਕਿ ਤੁਹਾਨੂੰ ਸੀਟਾਂ ਤੇ ਬਿਠਾਉਣ ਵਾਲਾ ਪੰਜਾਬ ਆ, ਪੰਜਾਬ ਹੀ ਆ ਔਰ ਪੰਜਾਬ ਨੇ ਹੀ ਸ਼ੁਰੂਆਤ ਕੀਤੀ ਸੀ ਆਮ ਆਦਮੀ ਪਾਰਟੀ ਦੀ। ਹੋਰ ਵੀ ਕਾਲਰਸ ਮੇਰੇ ਨਾਲ ਜੁੜ ਰਹੇ ਨੇ, ਉਹਨਾਂ ਦੀ ਵੀ ਕਾਲਸ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਪਾਲ ਸਿੰਘ ਲੰਡਨ ਤੋਂ ਬੋਲਦਾ ਜੀ। ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ? ਮੈਂ ਇਹ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਤੇ ਬਹੁਤ ਘੱਟ ਡਿਸਕਸ਼ਨ ਹੋਈ ਹੈ ਕਿ ਉਸਨੇ ਕਿਉਂ ਇਹ ਸਟੈਪ ਲਿਆ ਜੀ ਜੀ, ਜਿਹੜਾ ਖਹਿਰੇ ਨੂੰ ਜੀ ਲਾਉਣੇ ਦਾ ਜੀ, ਇਸ ਦੀ ਰੀਜ਼ਨ ਜਿਹੜੀ ਆ ਨਾ ਉਹ ਮੈਂ ਐਨਾਲਾਈਜ਼ ਇਹ ਕਰਦਾ ਜੀ ਕਿ ਉਹਨੇ ਉਹਦੀ ਉੱਥੇ ਪੰਜਾਬ ਦੇ ਦਿੱਲੀ ਦੇ ਵਿੱਚ ਜੀ ਉਹਦੀ ਮੈਜੋਰਟੀ ਹੈਗੀ ਆ, ਅੱਗੇ ਨੈਕਸਟ ਇਲੈਕਸ਼ਨ 'ਚ ਉਹਨੂੰ ਕੋਈ ਪਤਾ ਨਹੀਂ ਹੈਗਾ ਉੱਥੇ ਹਾਲਤ ਉਹਦੀ ਪਤਲੀ ਹੋ ਜਾ ਜੀ। ਨੰਬਰ 2, ਪੰਜਾਬ ਦੇ ਵਿੱਚ ਖਹਿਰਾ ਪਾਪੂਲਰ ਹੋ ਰਿਹਾ ਜੀ, ਉਹਦੇ ਨਾਲ ਪੰਜਾਬ ਦੇ ਵਿੱਚ ਉਹਨੂੰ ਕਾਫੀ ਸੀਟਾਂ ਦੀ ਉਮੀਦ ਹੈਗੀ ਆ ਜੀ, ਮਗਰ ਇਹ ਵੀ ਪਤਾ ਉਹਨੂੰ ਕਿ ਓਵਰਆਲ ਮੈਜੋਰਟੀ ਉੱਥੇ ਨਹੀਂ ਹੋ ਸਕਦੀ ਜੀ। ਫਰਕ ਕੀਤਾ ਕੱਲ ਨੂੰ ਪੰਜਾਬ ਦੇ ਵਿੱਚ ਨੰਬਰ 1 ਕਾਂਗਰਸ ਆ ਜਾਂਦੀ, ਨੰਬਰ 2 ਆ ਜਾਂਦੇ, 3 ਤੇ 43 ਵਗੈਰਾ ਜੀ, ਫਿਰ ਇੱਥੇ ਗੱਠਜੋੜ ਦੀ ਕੋਲੀਸ਼ਨ ਗਵਰਨਮੈਂਟ ਦੀ ਜ਼ਰੂਰਤ ਪੈਣੀ ਆ
ਜੀ ਜੀ ਬਹੁਤ ਬਹੁਤ ਵਧੀਆ ਤੁਸੀਂ ਐਨਾਲਿਸਿਸ ਕੀਤਾ, ਵੈਰੀ ਨਾਈਸ ਜੀ। ਹਾਂ ਜੀ ਜੀ। ਅੱਛਾ, ਦੂਸਰੇ ਪਾਸੇ ਦਿੱਲੀ ਦੇ ਵਿੱਚ ਜੀ ਉਹਦੀ ਹਾਲਤ ਪਤਲੀ ਆ ਜੀ ਜੀ। ਉੱਥੇ ਇਹਨੇ ਕਾਂਗਰਸ ਦੇ ਨਾਲ ਜੀ ਜਿੱਥੋਂ ਤੱਕ ਮੇਰਾ ਖਿਆਲ ਆ ਜੀ ਕਿ ਸੀਕ੍ਰੀਟਲੀ ਜੀ ਕੋਈ ਡੀਲ ਕੀਤੀ ਆ ਹਾਈ ਕਮਾਂਡ ਨੇ ਨਾ ਉੱਥੇ ਜੀ ਪੰਜਾਬ ਤੇ ਦਿੱਲੀ ਦੀ ਜੀ, ਕਿ ਜੇ ਪੰਜਾਬ ਦੇ ਵਿੱਚ ਜੇ ਦਿੱਲੀ ਦੇ ਵਿੱਚ ਉਹਦੀ ਹਾਲਤ ਪਤਲੀ ਹੋ ਜਾਂਦੀ ਆ ਜੀ ਉਹ ਪੰਜਾਬ ਤੋਂ ਕਾਂਗਰਸ ਦੇ ਨਾਲ ਕੋਲੀਸ਼ਨ ਕਰੇਗਾ ਦਿੱਲੀ ਦੇ ਵਿੱਚ। ਉੱਧਰ ਪੰਜਾਬ ਦੇ ਵਿੱਚ ਉਹਨੂੰ ਪਤਾ ਓਵਰਆਲ ਮੈਜੋਰਿਟੀ ਨਹੀਂ ਹੋਣੀ ਆਮ ਆਦਮੀ ਪਾਰਟੀ ਦੀ ਜੀ, ਤੇ ਉੱਥੇ ਫਿਰ ਆਪਣੇ ਪੈਰ ਉੱਥੇ ਜਮਾ ਜਮਾਏਗਾ। ਜੇ ਉੱਥੇ ਫਰਕ ਕੀਤਾ ਪੰਜਾਬ ਦੇ ਵਿੱਚ ਖਹਿਰਾ ਰਹਿ ਜਾਂਦਾ ਜੀ, ਔਰ ਪੰਜਾਬ ਦੇ ਵਿੱਚ ਕਾਫੀ ਮੈਜੋਰਿਟੀ ਦੇ ਵਿੱਚ ਇਹ ਲੈ ਜਾਂਦੇ ਆ, ਮੈਜੋਰਿਟੀ ਨਹੀਂ ਹੋਣੀ ਜੀ, ਪਰ ਖਹਿਰਾ ਦੀ ਪਾਪੂਲੈਰਿਟੀ ਕਰਕੇ ਪੰਜਾਬ ਦੇ ਵਿੱਚ ਚਾਂਸਿਸ ਹੋ ਸਕਦੇ ਆ ਖਹਿਰੇ ਦੇ ਚੀਫ ਮਿਨਿਸਟਰ ਬਣਨ ਦੇ ਜੀ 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 ਸਮਝ। ਔਰ ਇੱਥੋਂ ਫਿਰ ਉੱਥੋਂ ਉਹਦੀ ਫਿਰ ਜਿਹੜੀ ਆ ਨਾ ਗੱਠਜੋੜ ਜਿਹੜੀ ਆ ਉਹ ਪਤਲੀ ਪੈ ਜਾਂਦੀ ਆ, ਉਹ ਕਹਿਣਗੇ ਕਿ ਤੁਸੀਂ ਦਿੱਲੀ ਦੇ ਵਿੱਚ ਬਣਨਾ ਚਾਹੁੰਦੇ ਪੰਜਾਬ ਦੇ ਵਿੱਚ ਉਹਨੂੰ ਕੈਪਟਨ ਨੂੰ ਦਿਓ, ਉੱਧਰੋਂ ਖਹਿਰਾ ਸਟਰੋਂਗ ਹੈਗਾ, ਖਹਿਰਾ ਕਹੇਗਾ ਮੈਂ ਬਣਨਾ ਜੀ। I think very good, yes, this can be, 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 this can be. Calculated is the action hai ga ye, ji ji ji, liya hai, ji, wo bekuf nu pata hai ga, ji, ye din unde jaan de naal vota tutan diyan, par he does not care, ji ji ji, oh kanda bhai ode naal thodiyan vota vota hon giyan, oh coalition government de chances hon, correct, it might can be a situation. Bahut bahut dhanwad sir, tusi apni gal sade naal rakhi, mere naal hor vi caller jud rahe ne, unna de vi calls lai liye। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਭਾਜੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਵੀ ਦੇਖੋ ਇਹ ਆਪਣਾ ਲੋਕ ਸੀ ਅੱਕਿਓ ਬਾਦਲ ਤੋਂ ਤੇ ਆਪਣੇ ਕੈਪਟਨ ਤੋਂ ਕਾਂਗਰਸ ਤੋਂ ਬਾਦਲ ਤੋਂ ਗਾਂਧੀਆਂ ਤੋਂ ਜੀ ਜੀ ਜੀ, ਇਹਨਾਂ ਨੇ ਇੱਕ ਤੀਜੀ ਧੜੇ ਏਦਾਂ ਦੀ ਖੜੀ ਕਰ ਦਿੱਤੀ ਵਿੱਚ ਜੀ, ਵੀ ਲੋਕ ਦਾ ਵਿਸ਼ਵਾਸ ਮੰਨੂ ਵੀ ਇਹ ਤਾਂ ਵੀ ਆਪਣਾ ਅਸੀਂ ਇਹ ਬਾਦਲ ਹੁਣੀ ਕੈਪਟਨ ਕੁਛ ਕੀਤਾ ਨੀ, ਹੁਣ ਇਹ ਕੇਜਰੀਵਾਲ ਖਹਿੜੇ ਹੁਣੀ ਕਰਨਗੇ, ਖਹਿੜੇ ਹੁਣੀ ਕਰਨਗੇ ਜੀ ਜੀ, ਇਹ ਜਾਣ ਕੇ ਇੱਕ ਟਾਹਣੀ ਨੂੰ ਪੱਤਾ ਲਾ ਤਾ ਇਹਨਾਂ ਨੇ ਤੀਜਾ ਜੀ, ਜਿੱਦਾਂ ਹੁਣ ਕੈਪਟਨ ਤੇ ਬਾਦਲ ਹੁਣੀ ਇੱਕ ਦੂਜੇ ਨੂੰ ਪ੍ਰੋਪਗੰਡਾ ਕਰਕੇ ਉਹ ਉਹਨੂੰ ਗਾਲਾਂ ਕਰਦਾ, ਉਹਨੂੰ ਕਰਕੇ ਆਉਂਦੇ ਆ ਨਾ ਆਪਸ ਵਿੱਚ ਰਲ ਰਲ ਕੇ ਆਉਂਦੇ ਆ ਰਲ ਕੇ ਜੀ ਜੀ ਜੀ, ਏਦਾਂ ਇਹਨਾਂ ਨੇ ਇਹ ਕੇਜਰੀਵਾਲ ਖਹਿਰੇ ਉਹਨਾਂ ਨੂੰ ਏਦਾਂ ਹੀ ਉਹ ਇਹ ਨਾ ਸਮਝ ਵੀ ਇਹ ਵੱਖਰਾ ਆ ਕੇਜਰੀਵਾਲ ਖਹਿਰੇ ਹੁਣੀ, ਇਹ ਕਾਂਗਰਸ ਹੀ ਆ ਸਰਕਾਰ ਇੱਕੋ ਹੀ ਆ ਇਹਨਾਂ ਦੀ ਜੀ ਜੀ ਜੀ, ਇਹ ਹੁਣ ਜਿੱਦਾਂ ਹੁਣ ਇਹ ਟੁੱਟ ਗਿਆ ਬੇ ਖਹਿਰਾ ਬੇ ਉਹਨੂੰ ਕੱਢ ਦਿੱਤਾ ਜੀ, ਖਹਿਰੇ ਨੂੰ ਕੱਢ ਦਿੱਤਾ, ਹੁਣ ਉਹਦੀ ਸਪੋਰਟ ਲੋਕ ਕਰਨਗੇ ਬਹੁਤ, ਇਹ ਬਹੁਤ ਵੱਡੇ ਜੀ ਖੇਡਾਂ ਪ੍ਰੋਪਗੰਡਾ ਹੁੰਦੀਆਂ ਗੌਰਮੈਂਟਾਂ ਦੀਆਂ, ਇਹ ਲੋਕ ਨੀ ਆਮ ਸਮਝ ਸਕਦੇ ਇਹਨਾਂ ਚੀਜ਼ਾਂ, ਚਾਹੇ ਪੜ੍ਹਿਆ ਲਿਖਿਆ ਤੇ ਚਾਹੇ ਕੋਈ ਅਨਪੜ੍ਹ ਆ, ਗੌਰਮੈਂਟਾਂ ਦੀਆਂ ਚਾਦਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਆ, ਇਹਨਾਂ ਤਾਂ ਪੈਸੇ ਦੇ ਕੇ ਕਰੋੜਾਂ ਹੀ ਅਰਬਾਂ ਇਹਨਾਂ ਬੈਂਕਾਂ ਫੁੱਲ ਕਰ ਦਿੱਤੀਆਂ ਹੁੰਦੀਆਂ ਖਹਿਰੇ ਉਹਨਾਂ ਦੀਆਂ, ਵੀ ਤੁਸੀਂ ਸਾਡੇ ਵਿਰੁੱਧ ਬੋਲਣਾ, ਤੁਸੀਂ ਸਾਨੂੰ ਗਾਲਾਂ ਕੱਢਣੀਆਂ, ਤੁਸੀਂ ਆਉਣ ਵਾਲੇ ਸਮੇਂ ਵਿੱਚ ਆਓਗੇ ਤੀਜੀ ਪਾਰਟੀ ਤੇ ਉਹ ਅਸੀਂ ਹੋਣਾ ਆ, ਤੇ ਸਾਡੇ ਸਾਡੇ ਵਿੱਚ ਕੋਈ ਫਰਕ ਥੋੜੀ ਹੋਣਾ ਆ ਜੀ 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 ਜੀ, ਇਹ ਜਿਹੜੀਆਂ ਇਹੋ ਜਿਹੀਆਂ ਗੱਲਾਂ ਦੀ ਇਹ ਕਿਸੇ ਬੰਦੇ ਦੇ ਬਸ ਦੀਆਂ ਗੱਲਾਂ ਨਹੀਂ ਹੁੰਦੀਆਂ, ਇਹ ਗੌਰਮੈਂਟ ਸਰਕਾਰਾਂ ਆ, ਸਾਡੇ ਜਿਹੜੇ ਬੰਦੇ ਦੇਖ ਲਓ ਜੀ ਸਧਾਰਨ, ਅਸੀਂ ਪੰਜਾਬ ਦੇ ਵਿੱਚ ਵੋਟਾਂ ਪਾਉਂਦੇ ਹਾਂ ਜਾਂ ਸਰਪੰਚ ਮਾਨਾ ਕਿਸੇ ਨੇ ਜੀ ਜੀ, ਪਿੰਡਾਂ ਦੇ ਵਿੱਚ ਬੋਤਲਾਂ ਤੇ ਮਰ ਜਾਂਦੇ ਬੰਦੇ ਜੀ, ਸ਼ਰਾਬ ਦੀਆਂ ਬੋਤਲਾਂ ਤੇ ਮਰ ਜਾਂਦੇ ਬੰਦੇ, ਕਰੈਕਟ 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 ਕਰੈਕਟ, ਮਰਦੇ ਕਿ ਨਹੀਂ ਬੰਦੇ ਬੋਤਲ ਤੇ ਮਰ ਜਾਂਦੇ, ਬੋਟ ਉਹਨੂੰ ਪਾ ਦਿੰਦੇ ਸ਼ਰਾਬ ਦੇ ਤੋਂ ਮੁੜੇ ਭੁੱਖੀ ਫੀਮ ਜਿਹੀ ਦੇ ਦਿਓ, ਬੰਦਾ ਉੱਧਰ ਨੂੰ ਡੁੱਲ ਜਾਂਦਾ ਜੀ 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 ਜੀ, ਇਹ ਸਾਡਾ ਪੰਜਾਬ ਆ ਜੀ, ਇਹ ਪੰਜਾਬ ਸਾਡਾ ਕਿਤੇ ਇਹ ਇੰਨਾ ਜਾਣੀ ਥੱਲੇ ਆ, ਇਹ ਪਾਣੀ ਦਾ ਥੱਲੇ ਚੱਲ ਗਿਆ ਨਾ ਜੀ, ਥੱਲੇ ਏਦਾਂ ਹੀ ਇਹ ਤੈਅ ਪੰਜਾਬ ਦੀ ਥੱਲੇ ਆ, ਪਰ ਇਹਨਾਂ ਇਹ ਹਿੰਦੂ ਇਹ ਸਰਕਾਰ ਦੀ ਹਿੰਦੂ ਕਹਿ ਲਓ ਚਲੋ ਵਾਹਿਗੁਰੂ ਕੁਛ ਕਹਿ ਲਓ, ਇਹਨਾਂ ਦੀ ਚਾਲ ਨੂੰ ਸਮਝ ਨਹੀਂ ਸਕਦਾ, ਚਲੋ ਬਿਲਕੁਲ ਬਿਲਕੁਲ, ਬਹੁਤ ਲੋੜ ਹੈਗੀ ਦੀ, ਆਈ ਥਿੰਕ ਤੁਸੀਂ ਠੀਕ ਐਨਾਲਿਸਿਸ ਕੀਤਾ, ਇੱਕ ਕਾਲ ਹੋਰ ਲੈ ਲਵਾਂ, ਕਾਫੀ ਦੇਰ ਤੋਂ ਹੋਲਡ ਦੇ ਵਿੱਚ ਪਈ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਲੰਡਨੋਂ ਬੋਲ ਰਿਹਾ, ਇੱਕ ਛੋਟੀ ਜਿਹੀ ਬੇਨਤੀ ਹੈ ਜੀ ਜੀ ਜੀ, ਇਹ ਬਹੁਤ ਹੀ ਚੰਗੀ ਗੱਲ ਹੈ ਜਿਹੜਾ ਕਿ ਖਹਿਰਾ ਸਾਹਿਬ ਨੇ ਅੱਜ ਸਟੈਂਡ ਲਿਆ ਜੀ ਜੀ, ਕਿਉਂਕਿ ਅਨਫੋਰਚੁਨੇਟਲੀ ਆਪਣੇ ਪੰਜਾਬੀਆਂ 'ਚ ਖਾਸ ਕਰਕੇ ਸਾਰੇ ਲੀਡਰ ਆਏ ਸੀ ਜੀ ਜੀ, ਪਰ ਟੂ ਬਿਕਮ ਏ ਲੀਡਰ ਟੂ ਹੈਵ ਟੂ ਸ਼ੋਅ ਦਾ ਲੀਡਰਸ਼ਿਪ ਜੀ, ਇਹਦਾ ਇਹ ਤਾਂ ਨਹੀਂ ਮਤਲਬ ਕਿ ਬਸ ਤੁਸੀਂ ਇੱਕ ਦਫਾ ਐਮਐਲਏ ਜਿੱਤ ਕੇ ਤੁਸੀਂ ਲੀਡਰ ਨੋ, ਯੈਸ ਦਿਸ ਇਜ਼ ਆਈ ਥਿੰਕ ਦਿਸ ਇਜ਼ ਵੈਰੀ ਟਰੂ, ਇਫ ਯੂ ਆਰ ਅ ਲੀਡਰ ਦੈਨ ਯੂ ਹੈਵ ਟੂ ਸ਼ੋਅ ਯੂਰ ਲੀਡਰਸ਼ਿਪ, ਮੈਂ ਐਗਰੀ ਹਾਂ ਜੀ ਇਸ ਗੱਲ ਤੋਂ ਬਿਲਕੁਲ। ਦੂਜੀ ਗੱਲ ਇਹ ਹੈ ਵੀ ਜਿਹੜੀ ਇਨੀਸ਼ੀਏਟਿਵ ਲਈ ਹੈ ਇੰਡੀਪੈਂਡੈਂਸ, ਮੈਂ ਤੁਹਾਡੇ ਤੋਂ ਇੱਕ ਦਫਾ
ਮੇਰਾ ਖਿਆਲ ਹੈ ਮੈਂ ਮੰਗੀ ਸੀ ਆਮ ਆਦਮੀ ਪਾਰਟੀ ਦੀ ਖਹਿਰਾ ਸਾਹਿਬ ਦੀ ਈਮੇਲ, ਪਰ ਆਈ ਮੈਨੇਜ ਟੂ ਫਾਈਂਡ ਇਟ, ਆਈ ਮੈਨੇਜ ਟੂ ਪੁੱਟ ਮਾਈ ਆਈਡੀਆ, ਅਤੇ ਮੈਂ ਉਹਨਾਂ ਨੂੰ ਦੱਸਿਆ ਇਸ ਕੰਟਰੀ ਵਿੱਚ, ਖਾਸ ਕਰਕੇ ਇੰਗਲੈਂਡ ਦੇ ਵਿੱਚ. ਜੀ ਬਿਲਕੁਲ, ਤੁਹਾਨੂੰ ਕੋਈ ਵੀ ਮੈਸੇਜ, ਸਰ ਤੁਹਾਨੂੰ ਕੋਈ ਵੀ ਮੈਸੇਜ ਜੇਕਰ ਦੇਣਾ ਹੈ ਸੁਖਪਾਲ ਖਹਿਰਾ ਅਤੇ ਉਹਨਾਂ ਦੀ ਟੀਮ ਨੂੰ, ਤੁਸੀਂ ਮੈਨੂੰ ਹੇਠ ਲਿਖੀ ਈਮੇਲ ਆਈਡੀ ਦੇ ਉੱਤੇ ਲਿਖ ਸਕਦੇ ਹੋ, info@justbroadcasting.com, harkirat@justbroadcasting.com ਦੇ ਉੱਤੇ. ਐਂਡ ਜੋ ਵੀ ਕੁਛ ਸੁਨੇਹਾ ਤੁਸੀਂ ਅੱਜ ਦੇ ਮੁੱਦੇ ਦੇ ਮੁਤਾਲਕ ਵੀ ਭੇਜਣਾ ਚਾਹੁੰਦੇ ਹੋ, ਈਮੇਲ ਆਈਡੀ ਤੁਸੀਂ ਨੋਟ ਕਰ ਲਓ, ਮੈਂ ਦੁਬਾਰਾ ਇੱਕ ਵਾਰੀ ਦੁਹਰਾ ਦਿੰਦਾ, harkirat@justbroadcasting.com, info@justbroadcasting.com ਦੇ ਉੱਤੇ ਲਿਖ ਕੇ ਆਪਣਾ ਸੁਨੇਹਾ ਭੇਜ ਸਕਦੇ ਹੋ. ਆਈ ਵਿਲ ਟਰਾਈ ਟੂ ਫਾਰਵਰਡ ਯੋਰ ਮੈਸੇਜ, ਯੋਰ ਕਨਵਰਜੇਸ਼ਨ ਟੂ ਸੁਖਪਾਲ ਸਿੰਘ ਖਹਿਰਾ. ਫਿਲਹਾਲ ਅੱਜ ਦੇ ਮੁੱਦੇ ਦੇ ਵਿੱਚ ਇੰਨਾ ਹੀ, ਮੇਰੇ ਕੋਲ ਸਮਾਂ ਨਹੀਂ ਹੈਗਾ, ਲੇਕਿਨ ਮੈਂ ਉਹਨਾਂ ਕਾਲਰਸ ਤੋਂ ਜ਼ਰੂਰ ਮਾਫੀ ਮੰਗਦਾ ਜਿਨ੍ਹਾਂ ਦੀ ਮੈਂ ਕਾਲਸ ਨਹੀਂ ਚੱਕ ਪਾਇਆ. ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ.